ਤੇ ਗੱਲ ਕਰਾਂਗੇ ਕਪੂਰਥਲਾ ਦੇ ਹਲਕਾ ਸੁਲਤਾਨਪੁਰ ਲੋਧੀ ਦੇ ਵਿੱਚ ਪੁਲਿਸ ਨੇ 1 ਕਿਲੋ ਹੈਰਨ ਸਮੇਤ 2 ਤਸਕਰਾਂ ਨੂੰ ਕਾਬੂ ਕੀਤਾ। ਪੁਲਿਸ ਨੇ ਤਸਕਰਾਂ ਦੀ ਕਾਰ ਨੂੰ ਵੀ ਹਿਰਾਸਤ ਦੇ ਵਿੱਚ ਲਿਆ। ਇਹ ਤਸਕਰ ਦਿੱਲੀ ਤੋਂ ਲਿਆ ਕੇ ਪੰਜਾਬ ਦੇ ਵਿੱਚ ਹੈਰੋਇਨ ਸਪਲਾਈ ਕਰਦੇ ਸਨ। ਪੁਲਿਸ ਨੇ ਦੋਵਾਂ ਤੇ ਮਾਮਲਾ ਦਰਜ ਕੀਤਾ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸੀਏ ਕਿ 2 ਨਸ਼ਾ ਤਸਕਰ ਕਾਬੂ ਕੀਤੇ ਗਏ ਨੇ। 1 ਕਿਲੋ ਹੈਰੋਇਨ ਸਮੇਤ ਇਹਨਾਂ ਨੂੰ ਕਾਬੂ ਕੀਤਾ ਗਿਆ। ਨਸ਼ਾ ਤਸਕਰੀ ਧੜੱਲੇ ਦੇ ਨਾਲ ਚੱਲ ਰਹੀ ਹੈ ਪੰਜਾਬ ਦੇ ਵਿੱਚ। ਇਸ ਦੀ ਵੱਡੀ ਮਿਸਾਲ ਇਹ ਕਪੂਰਥਲਾ ਦੇ ਵਿੱਚ ਸਾਹਮਣੇ ਆਈ ਹੈ, ਜਿੱਥੇ ਕਿ ਤਸਕਰ ਜਿਹੜੇ ਨੇ ਉਹ ਹੈਰੋਇਨ ਸਪਲਾਈ ਕਰ ਰਹੇ ਸਨ। ਤੇ ਵੱਡਾ ਮਸਲਾ ਪੰਜਾਬ ਦੇ ਵਿੱਚ ਨਸ਼ੇ ਦਾ, ਕਿਉਂਕਿ ਨੌਜਵਾਨੀ ਜਿਹੜੀ ਹੈ ਪੂਰੀ ਤਰ੍ਹਾਂ ਗਲਕਾਨ ਹੋ ਰਹੀ ਹੈ ਘਰ ਘਰ ਦੇ ਵਿੱਚ। ਮਾਂ ਪਿਓ ਪਰਿਵਾਰ ਜਿਹੜਾ ਉਹ ਪੂਰੀ ਤਰ੍ਹਾਂ ਦੁਖੀ ਹੈ, ਕਿਉਂਕਿ ਉਹਨਾਂ ਦੇ ਨੌਜਵਾਨ ਬੱਚੇ ਜਿਹੜੇ ਨੇ ਉਹ ਨਸ਼ੇ ਤੇ ਲੱਗ ਚੁੱਕੇ ਨੇ। ਦੱਸਦੀਏ ਕਿ ਪ੍ਰਮੁੱਖਤਾ ਦੇ ਨਾਲ ਲਿਵਿੰਗ ਇੰਡੀਆ ਵੀ ਹਰ ਖ਼ਬਰ ਨੂੰ ਦਿਖਾਉਂਦਾ ਹੈ ਤਾਂ ਕਿ ਇਸ ਤਸਕਰੀ ਤੇ ਇਸ ਨਸ਼ੇ ਤੇ ਕਿਸੇ ਤਰੀਕੇ ਦੇ ਨਾਲ ਨੱਥ ਪਾਈ ਜਾ ਸਕੇ। ਇੰਟੈਲੀਜੈਂਸ ਆ ਜਾਂਦੇ ਨੇ ਸਰ, ਉਸ ਮਿਲ ਕੇ ਸਾਡਾ ਪ੍ਰੈਸ਼ਰ ਜਾ ਰਿਹਾ ਇਸ ਸੰਬੰਧ 'ਚ। ਇਹਨਾਂ ਨੂੰ ਕੱਲ੍ਹ 6 ਤੋਂ 2 ਵਜਿਆਂ ਸ਼ਾਮ ਵਕਤ ਨਾਕਲ ਆਇਆ ਸੀ। ਮੁਖਬਰੀ ਸੀ ਵੀ ਜਿਹੜਾ ਇੱਕ ਚੱਲਦੀ ਨਹੀਂ ਹੈ ਨਾ, ਉਹਨੇ ਦਿੱਲੀ ਤੋਂ ਸਪਲਾਈ ਕਰਵਾਉਂਦਾ ਸਮਗਲਰਾਂ ਨੂੰ। ਇਸ ਸੰਬੰਧ 'ਚ ਅਸੀਂ ਉੱਥੇ ਨਾਕਲ ਆਇਆ। ਨਾਕੇ ਦੌਰਾਨ ਜਿਹੜੀ ਇੱਕ ਸਮੋਂ ਗੱਡੀ ਰੋਕੀ, ਜਿਸ 'ਚ 2 ਇਹਨਾਂ ਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਨਾਂ ਕੋਲੋਂ ਅੱਧਾ ਅੱਧਾ ਕਿਲੋ ਜਿਹੜੀ ਹੈਰੋਇਨ ਬਰਾਮਦ ਹੋਈ ਅਤੇ ਗੱਡੀ ਬਰਾਮਦ ਹੋਈ। ਅੱਜ ਇਹਨਾਂ ਨੂੰ ਪੇਸ਼ ਕਰਕੇ ਜਿਹੜਾ 3 ਦਿਨ ਦਾ ਰਿਮਾਂਡ ਲੈ ਲਿਆ। ਅਤੇ